जी की हाल चाल है सारे का। और घर परिवार सब ठीक है जी। अज जी सवेरे सवेरे आ गए छत ते धुप थोड़ी निकली, हले इन्नी तो नहीं निकली। ते खुडे अपने हले छाई हैं, तो हले इधरली साइड ही धुप आई है। कोई नहीं, थोड़े टाइम तक आ जानी है जी छत ते, पूरी धुप है चंगी तरह। ते पानी लिया जी कबूतरों लिए हले। ते देखो ठंड तो काफ़ी है जी। ते मैं कहा सवेरे सवेरे अज ब्लॉग की स्टार्टिंग कर दी। ते छत की भी सफाई करनी, अज काफ़ी खलारा पिया छत ते, सारी ऐन चंगी तरह सफाई करांगे अज छत दी। ते हुण असीं अपने कबूतर भी देखिए। सब तो पहले चकते हैं मोहरे आ लाया हुंदा जी, जुगाड़ लगे दरवाजा पहला बनाया सी इदा एक बार, ते उदा रखिया इदा ही। ते ठंड तो काफ़ी है जी, हले धुप्प भी नहीं चंगी तरह आई छत ते हले ना। कोई नहीं, दूसरी बोरी असीं हल तक नहीं चकांगे, क्योंकि जदों ना उधरों ऐन धुप्प आ गई चंगी तरह ते अपने इधर ताकी च पैन लग पई, फिर चकांगे जिहड़ी धुप्प खुड्डे च वी जावे। ते पानियां डोल दिंदे आ जी, सब तो पहला पानी चक्की है। पानी ठंडा ही बहुत जी, हाथ नहीं लगता इन्ना ठंडा पानी है जी, क्योंकि कल शाम दा ना है। तो इहनू चक के इधर पा दिंदे आ, इधर रख पानी डोल दिंदे बिच इहदे। ते आ पानी वाला डोंगा रख दिंदे आ इत्थे, जिहड़ा सुक जूगा नाले पानी विच्चों निकल जू। ते भांडा जी दूसरा लियाउणा पैणा हुण, क्योंकि इहदे विच पानी बहुत छेती ठंडा हो जांदा। तो दूसरा इतों चकना पैना डब्बा, कोई होया तो थले देख लूँगा मैं। तो जी दाने भी अपने कबूतरों के मुक्न वाले ही है देखो। तो कबूतरों ने भी दाना लियाना वा, बाजरा लैके आवेंगे। तो बाजरा भी पावे अपने कबूतरों ने, थले कणक भी लैके आवेंगे, जो दोनों रला लाँगे या अलग अलग पा दिया करा, कोई नहीं वो बाद देख लाँगे। तो हूँ जी असं अपने कबूतर खोलीए, तो आ मैं खोलवा सब तो पहला, फिर तुम अगे दिखा जी। हूँ खोलीए अपना खुडा, तो चलो असं सैड पर बहने, तो जेडे कबूतर अपने लिया बहर वो आ जाए। तो मैं सैड पर खड़ता धुप्प ही, ठंड क्योंकि काफ़ी है जी। तो धुप्प चंगी तरह आऊगी छत से फिर वधिया। चले काला शराजी कबूतर आया जी अपना बहर, कोई नहीं हौली हौली सारे ने बहर आई जाना। इतों तुम देख सकते जी कितनी तरेड़ पई है, देख लो। हाँ देखो बहुत ठंडी है जी, बहुत ऐन धुंदा भी पैन लापनी, हाले तक तो नहीं पैनिया शुरू हुई, लापनिया थोड़े दिन में जिदा का माहौल आ। कबूतर जी हाले तक तो निकलते नहीं पे अपने बहर, चलो हुण हौली हौली आओगे लगता। अरे काला शराजी आया तो लाल शराजी का बच्चा, ये दोनों आ गए बहर। तो फिर खुडे वाली तुरे आ जी, कोई नहीं आ जाओगे आप ही सारे बार देख के इन्हों। तो नाल जी ना आ वाला बच्चा जो शिराजी कबूतर का, एक कबूतरी निकलिया। तो मैं शायद पिछली वीडियो भी दसिया होवे, तो हूँ एक बार फिर मैं दस दिना। तो नाल जी आ काला शिराजी जो कबूतर अपना, ये अपने को सिंगल कबूतर ही सगा, तो नाले जी ये दोनों का जोड़ा लग गया जी। अपना काला शिराजी कबूतर, लाल शिराजी का सखा भरा, तो आ लाल शिराजी का बच्चा, ये दोनों का जी जोड़ा लग गया। तो मेरे हिसाब ना इन्हें थोड़े दिन तक आंडे धर लेने, देख लो जी बच्चा तो अपना बह गया जाके उत्थे बनेरे ते, इन्हें भी मगर जाऊगा चल गया जी ना। तो इन्होंने थोड़े टाइम तक आंडे धर लेने, तो इन्हों के जो बच्चे कढ़ावे, पहला नहीं सगा इरादा इन्हों के बच्चे कढ़ाऊँ का, तो हूँ मैं बच्चे कढ़ाई लेंगे कढ़ाने जी इस करके आ, क्योंकि जेडे अपने जी तीन बच्चे निकले से ना, तीन के तिने मर गए जी, पता नहीं ठंड करके मर गए, पता नहीं की चक्कर पे जी, वो बेचारे मर गए जी बचे नहीं। चलो कोई नहीं हूँ अपने कबूतर फिर आंडे धरन, तो फिर बच्चे कढ़ावे। बच्चे जी बचते नहीं, पता नहीं कि चक्कर, एक तो ठंड बहुत। तो हूँ असी कबूतर मैं बहर आ ही जाए, पर निकलते नहीं पे हले चंगी तरह। कोई नहीं जो अपने कबूतर बहर आ जाऊंगे फिर तुम दिखाने अगे जी। सब तीन ही निकले जी शिराजी की फैमिली, शिराजी निकले लाल अपना, तो नाले जी आ शिराजी की कबूतरी, तो नाले शिराज लाल शिराजी का बच्चा, ये भी कबूतरी गां निकलिया जी। चलो बाकी दाले हले तक निकले ने, शायद निकले ही जाने वाले, दरवाजे ते खड़े है जी लगता, हौली हौली निकलूंगे। कोई नहीं नाले धुप्प भी निकल जूगी चंगी तरह ना। तो हूँ तो थोड़ी थोड़ी छत से धुप्प आ गई, देखो छतरी से भी धुप्प आ गई, पहले तो सी नहीं इन्नी। तो कोई नहीं निकल जूगे सारे अपने आप ही बहर, कबूतर तो जी अपने थोड़े जे बहर निकले आए हैं, देख देख के निकल जाने सारे ने बहर जी। तो नाल जी शिराजी की कबूतरी ने भी आंडे धरे लैने थोड़े टाइम तक, दो या तीन दिन के बच्चे ने आंडे धर लेने जी।
ਤੇ ਚਲੋ ਵਧੀਆ ਬੱਚੇ ਜੀ। ਆਂਡੇ ਸਾਰਿਆਂ ਦੇ, ਕਿਸੇ ਦਾ ਨਹੀਂ ਆਂਡਾ ਸੁੱਟਣਾ, ਸਾਰਿਆਂ ਦੇ ਬੱਚੇ ਕਢਾ ਲੈਣੇ ਜੇ ਤਾਂ ਪਲ ਗਿਆ ਠੀਕ ਆ, ਕਿਉਂਕਿ ਬਚਣ ਦੇ ਚਾਂਸ ਬਹੁਤ ਘੱਟ ਹੈ ਯਾਰ ਜਿੱਦਾਂ ਕਿ ਨਾ ਹੁਣ ਕਿੰਨੇ ਬੱਚੇ ਮਰ ਗਏ ਆਪਣੇ ਤੁਹਾਡੇ ਸਾਹਮਣੇ। ਚਲੋ ਕੋਈ ਨਹੀਂ ਦੇਖ ਲਾਂ ਕੀ ਬਣਦਾ ਇਹਨਾਂ ਦਾ। ਅਤੇ ਆ ਵੀ ਕਬੂਤਰੀ ਆਪਣੀ ਬਾਹਰ ਨਿਕਲਿਆ ਵੀ, ਦਰਵਾਜ਼ੇ 'ਤੇ ਖੜ੍ਹੀ ਹੈ ਜੀ, ਹਲੇ ਕੋਈ ਨਹੀਂ ਆਇਆ ਨਾ ਬਾਹਰ। ਥੋੜ੍ਹੇ ਜਿਹੇ ਦਾਣੇ ਮੈਂ ਕਿਹਾ ਪਾ ਦਈਏ, ਹਲੇ ਪਾਣੀ ਤਾਂ ਲਿਆਉਣਾ ਵਾ, ਕੋਈ ਨਹੀਂ ਪਾਣੀ ਬਾਅਦ 'ਚ ਲੱਭ ਗਿਆ ਕਿਉਂਕਿ ਸਵੇਰੇ ਸਵੇਰੇ ਇੰਨਾ ਇਹਨਾਂ ਨੇ ਪੀਣਾ ਨਹੀਂ ਜੀ। ਅਤੇ ਥੋੜ੍ਹੇ ਦਾਣੇ ਪਾਉਂਦਾ ਇੱਥੇ, ਅਤੇ ਦਾਣੇ ਦੇਖ ਕੇ ਸਾਰੇ ਕਬੂਤਰ ਆਪਣੇ ਨੇ ਬਾਹਰ ਆ ਜਾਣਾ। ਅਤੇ ਜੀ ਆਹ ਵਾਲੀ ਕਬੂਤਰੀ ਦਾ ਬੱਚਾ ਤਾਂ ਜੀ ਬਹੁਤ ਵੱਡਾ ਹੋ ਕੇ ਮਰਿਆ ਵਿਚਾਰਾ, ਉਹਦਾ ਬੜਾ ਦੁੱਖ ਲੱਗਾ ਜੀ। ਮੈਂ ਤਾਂ ਜੀ ਆਪਣੇ ਕਿਸੇ ਕਬੂਤਰ ਨੇ ਖਾਧੇ ਨਹੀਂ ਆ, ਅਤੇ ਬਸ ਇੱਥੇ ਘੁੰਮਣ ਦੇ ਇੱਦਾਂ ਹੀ। ਅਤੇ ਚਲੋ ਕੋਈ ਨਹੀਂ ਘੁੰਮਣ ਦਿੰਦੇ ਇਹਨਾਂ ਨੂੰ, ਘੁੰਮ ਲੈਣ ਨਾਲੇ ਧੁੱਪ ਸੇਕ ਲੈਣ। ਅਤੇ ਆ ਜੰਗਲੀ ਵੀ ਆ ਦੇਖੋ ਜੀ, ਇਹ ਵੀ ਆ ਗਿਆ, ਕਬੂਤਰਾਂ ਨੂੰ ਦੇਖ ਕੇ ਜੇ ਆਉਂਦੇ ਆ ਫਿਰ ਦਾਣੇ ਖਾਣ। ਚਲੋ ਕੋਈ ਨਹੀਂ। ਅਤੇ ਆ ਸ਼ਿਰਾ ਜੀ ਕਾਲ ਆਪਣਾ ਵੇ ਬਹਿ ਗਿਆ ਇੱਥੇ ਬਨੇਰੇ 'ਤੇ, ਕੋਈ ਨਹੀਂ। ਅਤੇ ਦੋ ਆਪਣੇ ਜਿਹੜਾ ਜੋੜਾ ਵਾ ਉਹ ਵੀ ਅੰਦਰ ਹੀ ਆ, ਇੱਕ ਜੋੜਾ ਆਪਣਾ ਅੰਦਰ ਹੀ ਆ ਹਲੇ ਖੁੱਡੇ 'ਚ, ਉਹਨਾਂ ਨੇ ਬਾਹਰ ਆਈ ਜਾਣਾ ਵਾ। ਦਾਣੇ ਤਾਂ ਜੀ ਖਾਧੇ ਨਹੀਂ ਕਿਸੇ ਨੇ, ਪਾਣੀ ਮੈਂ ਥੱਲੇ ਲਿਆਉਂਦਾ ਨਹੀਂ, ਹਲੇ ਠਹਿਰ ਕੇ ਮੈਂ ਕਿਹਾ ਲਿਆਉਂਦਾ। ਅਤੇ ਹਲੇ ਤੱਕ ਧੁੱਪ ਧੁੱਪ ਚੰਗੀ ਤਰ੍ਹਾਂ ਆ ਜਾਵੇ ਛੱਤ 'ਤੇ ਫਿਰ ਵਧੀਆ ਨਾ। ਅਤੇ ਮੈਂ ਫਿਰ ਆ ਗਿਆ ਵਾਂ, ਅਤੇ ਪਾਣੀ ਲਿਆਂਦਾ ਜੀ ਆਪਣੇ ਕਬੂਤਰ ਵਾਲੇ, ਅਤੇ ਨਾਲੇ ਲਿਆਂਦਾ ਝਾੜੂ ਛੱਤ ਦੀ ਸਫਾਈ ਕਰਨ ਨੂੰ। ਅਤੇ ਕਬੂਤਰ ਆਪਣੇ ਜੀ ਥੋੜ੍ਹੇ ਬਹੁਤੇ ਬਾਹਰ ਨਿਕਲੇ ਆ, ਅਤੇ ਛੱਡ ਕੇ ਗਿਆ ਸੀ, ਆਇਆ ਨਹੀਂ ਕੋਈ ਬਾਹਰ ਜੀ। ਅਤੇ ਦਾਣੇ ਵੀ ਥੋੜ੍ਹੇ ਉੱਦੇ ਪਏ, ਅੱਧੇ ਥੋੜ੍ਹੇ ਕੁ ਤਾਂ ਖਾ ਲਏ ਇਹਨਾਂ ਨੇ। ਅਤੇ ਜੀ ਹੁਣ ਧੁੱਪ ਆਉਣ ਲੱਗ ਪਈ ਆ, ਅਤੇ ਚੱਕ ਕੇ ਦਿੰਦੇ ਇਹਨੂੰ, ਮਾੜੀ ਮੋਟੀ ਤਾਂ ਜਾਊਗੀ ਅੰਦਰ। ਅਤੇ ਤੁਹਾਨੂੰ ਖੁੱਡਾ ਵੀ ਦਿਖਾਈ ਦਿੰਦੇ ਆ ਜੀ ਹੁਣ ਅੰਦਰੋਂ। ਹਾਂ ਦੇਖੋ ਜੀ ਖਾਨੇ ਸਾਰਿਆਂ ਦੇ ਖਾਲੀ ਹੋ ਗਏ ਜੀ, ਇੱਧਰ ਵੀ ਖਾਲੀ ਬੈਠੇ ਆ, ਇੱਧਰ ਸ਼ਰਾਜੀ ਹੁਣੀ ਵੀ ਖਾਲੀ ਆ, ਥੋੜ੍ਹੇ ਦੇਖ ਲਓ ਆਂਡੇ ਧਰ ਲੈਣੇ ਜੀ ਇਹਨੇ ਥੋੜ੍ਹੇ ਦਿਨ ਤੱਕ। ਅਤੇ ਆਪਣੇ ਜਿਹੜੇ ਪੁਰਾਣੇ ਤਿੰਨ ਜੋੜੇ ਆ, ਇੱਕ ਆਹ ਜੋੜਾ ਹੋ ਗਿਆ, ਅਤੇ ਇੱਕ ਆਹ ਸ਼ਰਾਜੀ ਵਾਲਾ ਹੋ ਗਿਆ, ਅਤੇ ਇੱਕ ਆਹ ਕਬੂਤਰੀ, ਅਤੇ ਆਹ ਕਬੂਤਰ ਜਿਹੜਾ ਆਪਣਾ, ਇਹ ਤਿੰਨਾਂ ਲਈ ਤਾਂ ਸੀਗੇ ਖਾਨੇ ਜੀ, ਤਿੰਨ ਖਾਨੇ ਸੀਗੇ ਇਹਨਾਂ ਲਈ ਤਾਂ। ਅਤੇ ਫਿਰ ਮੈਂ ਸੋਚਿਆ ਕਿ ਇਹ ਸ਼ਰਾਜੀ ਹੋਣਾ ਵੀ ਆਂਡੇ ਦੇਣੇ ਆ, ਜਿਹੜੇ ਕਾਲੇ ਸ਼ਰਾਜੀ ਦਾ ਲਾਲ ਸ਼ਰਾਜੀ ਦੇ ਬੱਚੇ ਕਬੂਤਰੀ ਇਹਨਾਂ ਨਾ ਜੋੜਾ ਲੱਗਾ, ਅਤੇ ਮੈਂ ਕਿਹਾ ਇਹ ਕਿੱਥੇ ਆਂਡੇ ਧਰੂਗੇ। ਅਤੇ ਜੀ ਇਹਨਾਂ ਲਈ ਨਾ ਮੈਂ ਟੋਕਰੀ ਲਾਤੀ, ਦੇਖੋ ਇੱਥੇ ਟੋਕਰੀ ਲਾਤੀ ਜੀ, ਅਤੇ ਦੋ ਫੱਟੀਆਂ ਸੀਗੀਆਂ ਪੁਰਾਣੀਆਂ ਪਈਆਂ, ਜਿਹੜੀ ਇੱਥੇ ਲਾਈ ਸੀ ਮੈਂ ਡੰਡਾ, ਇੱਥੇ ਲੰਬਾ ਜਿਹਾ ਤਾਂ ਪਸਾਇਆ ਨਹੀਂ ਸੀ ਵਿੱਚ ਬਹਿਣ ਕਬੂਤਰਾਂ ਦੇ, ਉਹੀ ਤੋੜ ਕੇ ਜਿੱਥੇ ਲਾਤਾ ਮੈਂ, ਅਤੇ ਟੋਕਰੀ ਡਿੱਗਣੀ ਨਹੀਂ ਦੇਖੋ ਜੀ, ਟੋਕਰੀ ਨਹੀਂ ਡਿੱਗਣੀ, ਅਤੇ ਮੇਖਾਂ ਲਾ ਕੇ ਥੱਲੇ ਚੰਗੀ ਤਰ੍ਹਾਂ ਫਿੱਟ ਕਰਤੀ ਸੀ ਮੈਂ, ਅਤੇ ਇੱਥੇ ਆ ਗੱਟੀ ਲਾਤੀ, ਅਤੇ ਇੱਧਰ ਉਹ ਜੀ ਫੱਟੇ ਥੱਲੇ ਪਸਾਤਾ ਜੀ ਮੈਂ, ਅਤੇ ਵਿੱਚ ਰੱਖਤੀ ਥੋੜ੍ਹਾ ਬਹੁਤਾ ਕੱਖ ਘਾਹ ਜਿਹਾ ਰੱਖਤਾ ਜੀ, ਅਤੇ ਟੋਕਰੀ ਤਾਂ ਡਿੱਗਣੀ ਤਾਂ ਨਹੀਂ, ਵੈਸੇ ਬਹਿੰਦੇ ਹੁੰਦੇ ਦੋਨੇ ਜੀ ਉੱਦਾਂ, ਜਦੋਂ ਬੈਠੋਗੇ ਤੁਹਾਨੂੰ ਉਦੋਂ ਵੀ ਦਿਖਾ ਦੂੰਗਾ। ਅਤੇ ਖੁੱਡਾ ਵੀ ਮੈਂ ਕਿਹਾ ਸਾਫ਼ ਕਰੇ ਦੇਈਏ, ਛੱਤ ਦੀ ਸਫਾਈ ਤਾਂ ਕਰਨੀ ਹੈ ਜੀ ਨਾਲ ਨਾਲ, ਹੁਣ ਖੁੱਡਾ ਵੀ ਮੈਂ ਕਹਿੰਦਾ ਸਾਫ਼ ਕਰੇ ਦੇਈਏ ਨਾ, ਅਤੇ ਖੁੱਡਾ ਸਾਫ਼ ਹੀ ਖਰਾ ਲੱਗਦਾ, ਅਤੇ ਛੱਤ ਵੀ ਕਾਫ਼ੀ ਖਲਾਰਾ ਪਿਆ ਜੀ, ਅਤੇ ਕਰੇ ਦਿੰਦੇ ਮੈਂ ਕਹਿੰਦਾ ਇਹ ਵੀ ਸਾਫ਼। ਅਤੇ ਚਲੋ ਹੁਣ ਸਫਾਈ ਕਰ ਲਈ ਸਭ ਤੋਂ ਪਹਿਲਾਂ ਜੀ, ਹੁਣ ਕਬੂਤਰ ਆਪਣੇ ਬਾਹਰ ਕੱਢਣੇ ਪੈਣੇ ਸਾਨੂੰ, ਅਤੇ ਹੁਣ ਫਿਰ ਸਾਨੂੰ ਫੜ ਕੇ ਬਾਹਰ ਕੱਢਣੇ ਪੈਣੇ, ਕਿਉਂਕਿ ਇਹਨਾਂ ਨੇ ਆਪੂ ਤਾਂ ਬਹੁਤ ਟਾਈਮ ਲਾਉਣਾ ਜੀ ਬਾਹਰ ਕੱਢਣ, ਉਹਨੂੰ ਆਪਣੇ ਆਪ, ਅਤੇ ਮੈਨੂੰ ਫੜ ਕੇ ਬਾਹਰ ਹੀ ਕੱਢਣੇ ਪੈਣੇ ਆ। ਅਤੇ ਚਲੋ ਜੀ ਪਹਿਲਾਂ ਕਾਲੇ ਸ਼ਿਰਾਜੀ ਨੂੰ ਫੜਿਆ, ਇਹਨੂੰ ਬਾਹਰ ਕੱਢੀਏ, ਅਤੇ ਕੋਈ ਨਹੀਂ ਬਾਕੀਆਂ ਤਾਂ ਇੱਦਾਂ ਹੀ ਭੇਜ ਦਾਂਗੇ। ਚੱਲ ਵਾ ਚੱਲ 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 ਤੂੰ ਵੀ ਚੱਲ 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 ਤੂੰ ਵੀ ਚੱਲ ਜਾ, ਅਤੇ ਸ਼ਿਰਾਜੀ ਨੂੰ ਫੜ ਕੇ ਕੱਢ ਦਿੰਦੇ ਹਾਂ। ਅਤੇ ਆਹ ਜੋੜਾ ਚਲੋ ਕੋਈ ਨਹੀਂ ਉੱਪਰ ਹੀ ਬੈਠਾ ਵਾ, ਇਹਨੂੰ ਬੈਠਾ ਰਹਿਣ ਦਿੰਦੇ ਹਾਂ। ਅਤੇ ਸ਼ਿਰਾਜੀ ਦੀ ਕਬੂਤਰੀ ਨੇ ਵੀ ਆਂਡਾ ਧਰੇ ਰਹਿਣਾ ਥੋੜ੍ਹੇ ਦਿਨਾਂ ਤੱਕ, ਹੁਣ ਖੁੱਡੇ ਜੇ ਵੀ ਬੈਠੇ ਤਾਂ ਨਹੀਂ ਤੰਗ ਕਰਦੇ ਜ਼ਿਆਦਾ, ਜਿਹੜੇ ਸਾਡਾ ਤੂੜੀ ਖਿਲ ਰਹੀ ਆ ਇਹ ਸਾਰੀ ਨੂੰ ਸਾਫ਼ ਕਰ ਦਿੰਦੇ ਹਾਂ। ਅਤੇ ਚਲੋ ਹੁਣ ਚੱਕੀਏ ਝਾੜੂ ਝੂੜੂ, ਅਤੇ ਕਰੀਏ ਖੁੱਡਾ ਸਾਫ਼, ਅਤੇ ਇਹ ਤੁਹਾਨੂੰ ਖੁੱਡਾ ਸਾਫ਼ ਕਰਕੇ ਫਿਰ ਮਿਲਦੇ ਆ ਜੀ ਹੁਣ। ਕਰਦਾ ਸੀ ਅਤੇ ਕਬੂਤਰ ਆਪਣੇ ਉੱਡੇ ਆ, ਅਤੇ ਸ਼ਿਰਾਜੀ ਪਤਾ ਨਹੀਂ ਕਿੱਧਰ ਗਏ, ਆਇਆ ਤਾਂ ਇੱਕ ਆਹ ਉੱਡਦੇ ਪਏ ਕਾਲੀ ਕਬੂਤਰੀ ਅਤੇ ਲਾਲ ਸ਼ਿਰਾਜੀ। ਅਤੇ ਜੀ ਕਾਲਾ ਸ਼ਿਰਾਜੀ ਅਤੇ ਸ਼ਿਰਾਜੀ ਦਾ ਬੱਚਾ ਹੋਣੀ ਪਤਾ ਨਹੀਂ ਕਿੱਧਰ ਗਿਆ, ਨਾ ਤਾਂ ਆਪਣੀ ਛੱਤ 'ਤੇ ਹੈਗਾ ਨਾ ਆਲੇ ਦੁਆਲੇ ਦੇਖਦੇ ਪਏ। ਚਲੋ ਦੇਖ ਲਾਂ ਕਿਤੇ ਆਸੇ ਪਾਸੇ ਨਾਲ ਬੈਠ ਕੇ ਉੱਡ ਗਏ, ਹਲੇ ਤੱਕ ਤਾਂ ਜੀ ਕਿਤੇ ਦੀਦੇ ਨਹੀਂ ਪਏ, ਅਤੇ ਬਸ ਆਹੀ ਦੋਨੇ ਉੱਡਦੇ ਪਏ ਆ, ਯੱਕਦਮ ਹੀ ਉੱਡੇ ਜੀ ਕਬੂਤਰ ਆਪਣੇ। ਚਲੋ ਕੋਈ ਨਹੀਂ ਥੋੜ੍ਹੇ ਟਾਈਮ ਤੱਕ ਦੇਖਦੇ ਹਾਂ, ਆ ਜਾਣ ਤਾਂ ਵਧੀਆ, ਇੰਨਾ ਨਹੀਂ ਪਤਾ ਕਿੱਥੇ ਬੈਠੇ। ਚਲੋ ਕੋਈ ਨਹੀਂ ਰੁਕ ਲੈਂਦੇ ਹਾਂ 10 ਮਿੰਟ ਤੱਕ, ਅਤੇ ਕਬੂਤਰ ਆਪਣੇ ਉੱਡਦੇ ਪਏ ਨਾ ਹੁਣ। ਉੱਡਾ ਤਾਂ ਜੀ ਸਾਫ਼ ਕਰਤਾ ਦੇਖ ਲਓ,
ਐਵੇਂ ਚੰਗੀ ਤਰ੍ਹਾਂ ਸਾਫ਼ ਕਰਤਾ ਖੁੱਡਾ ਆਪਣਾ, ਅਤੇ ਨਾਲੇ ਜੀ ਉਹ ਬੈਠੇ ਆ ਕਾਲਾ ਸ਼ਿਰਾ ਜੀ, ਅਤੇ ਨਾਲ ਉਹਦਾ ਜੋੜੇ ਜਿਹੜੇ ਲੱਗਾ ਕਬੂਤਰੀ ਦਾ, ਉਹ ਸਾਹਮਣੇ ਨਿਗਾਹ ਪੈ ਗਈ ਮੇਰੀ, ਉਹ ਬੈਠੇ ਆ ਕੋਠੇ 'ਤੇ। ਚਲੋ ਕੋਈ ਨਹੀਂ, ਆ ਹੀ ਜਾਣਾ ਇਹਨਾਂ ਨੇ। ਇੱਧਰ ਆਪਣੇ ਆ ਇੱਕ ਜੋੜਾ ਆ ਬੈਠਾ, ਅਤੇ ਇੱਕ ਜੋੜਾ ਉਹ ਬੈਠਾ, ਅਤੇ ਇੱਕ ਜੋੜਾ ਆਪਣਾ ਖੁੱਡੇ 'ਚ। ਅਤੇ ਜੀ ਹੁਣ ਆਪਾਂ ਛੱਤ ਦੀ ਸਫਾਈ ਕਰ ਲਈਏ, ਖਲਾਰਾ ਪਿਆ ਚੱਕ ਲਈਏ, ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜੀ। ਛੱਤ ਦੀ ਸਫਾਈ ਤਾਂ ਜੀ ਕਰਤੀ ਚੰਗੀ ਤਰ੍ਹਾਂ, ਦੇਖੋ ਐਨ ਚਮਕਾ ਦਿੱਤੀ, ਸਾਫ਼ ਕਰਤਾ ਐਨ, ਦੇਖ ਲਓ ਖਲਾਰਾ ਸਾਰਾ ਹੀ ਚੱਕਦਾ ਜੀ। ਅਤੇ ਆਪਣਾ ਕਾਲਾ ਸ਼ਿਰਾ ਜੀ ਕਬੂਤਰ ਵੀ ਆ ਗਿਆ, ਦੇਖ ਲਓ ਇਹ ਵੀ ਜੀ ਦੂਸਰੇ ਛੱਤਾਂ 'ਤੇ ਬਹਿਣ ਲੱਗ ਪਏ ਹੁਣ। ਕੋਈ ਨਹੀਂ, ਗਾਂ ਜਿਹੜੇ 'ਚ ਬੱਚੇ ਨਿਕਲਣੇ, ਕੋਈ ਨਹੀਂ, ਬਹਿਣ ਦਾ ਨਾਲ ਦੁਆਲੇ ਛੱਤਰੀ ਦੇ ਪੱਕੇ ਕਰਾਂਗੇ, ਆਪਣੇ ਲਈ ਪੂਰੀ ਕੋਸ਼ਿਸ਼ ਕਰਾਂਗੇ। ਅਤੇ ਤੁਹਾਨੂੰ ਦਿਖਾ ਦਈਏ ਉਹਨਾਂ ਖੁੱਡਾ ਵੀ ਸਾਫ਼ ਕਰ ਦਿੱਤਾ, ਦੇਖ ਲਓ। ਅਤੇ ਆਹ ਤਾਂ ਬਹਿ ਗਏ ਆਪਣੇ ਆਪਣੇ ਥਾਂ 'ਤੇ ਸਾਰੇ, ਦੇਖੋ ਆਹ ਵੀ ਕਬੂਤਰੀ ਆਪਣੀ ਮਾਰਦੀ ਹੈ ਜੀ, ਦੇਖੋ ਜੀ ਵਿੱਚ ਵਿੱਚ, ਕੋਈ ਚੱਕਰ ਨਹੀਂ। ਅਤੇ ਜੀ ਹੁਣ ਆਪਣੇ ਕਬੂਤਰਾਂ ਨੂੰ ਥੋੜ੍ਹੇ ਦਾਣੇ ਪਾ ਦਈਏ, ਵੈਸੇ ਸਵੇਰੇ ਪਾਏ ਸੀਗੇ, ਖਾਧੇ ਖੁੱਧੇ ਇੱਦਾਂ ਦੇ ਮਾੜੇ ਮੋਟੇ ਖਾਧੇ ਜੀ ਇਹਨਾਂ ਨੇ, ਅਤੇ ਥੋੜ੍ਹੇ ਜਿਹੇ ਚੱਕ ਲੈਂਦੇ, ਥੋੜ੍ਹੇ ਜਿਹੇ ਇੱਥੇ ਪਏ ਆ, ਅਤੇ ਕੋਈ ਨਹੀਂ ਥੱਲਿਓ ਭਰ ਕੇ ਲਿਆਵਾਂਗੇ ਨਾਲੇ, ਇੰਨੇ ਕੇ ਰਹਿ ਕੇ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਵੀ। ਇਹ ਡੱਬਾ ਜਿਹਾ ਵੀ ਛੱਤ 'ਤੇ ਪਿਆ ਸੀ, ਮੈਂ ਦੇਖਿਆ ਸਫਾਈ ਕਰਨ ਵੇਲੇ, ਮੈਂ ਸੋਚਿਆ ਕਿ ਜੇ ਬਾਈ ਚਾਂਸ ਲੇਟ ਲੂਟ ਹੋ ਜਾਈਏ, ਕਿਤੇ ਟਾਈਮ ਨਾ ਲੱਗੇ, ਤਾਂ ਖੁੱਡੇ ਵਿੱਚ ਦਾਣੇ ਦੇ ਵਿੱਚ ਪਾ ਕੇ ਰੱਖ ਦਿਆ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਧੋਤਾ ਜੀ, ਮੈਂ ਦੇਖਿਆ ਸਾਫ਼ ਕਰਤਾ, ਅਤੇ ਮੈਂ ਕਿਹਾ ਸੁਕਾ ਲਈਏ ਇਹਨੂੰ, ਇਹ 'ਚ ਦਾਣੇ ਪਾ ਕੇ ਦੇ ਦਿੰਦੇ ਹਾਂ, ਦੇਖ ਲਓ ਸੁੱਕ ਗਿਆ ਉਹਦਾ, ਥੋੜ੍ਹਾ ਹੋਰ ਸੁਕਾ ਲਾਂਗੇ, ਅਤੇ ਥੋੜ੍ਹੇ ਜਿਹੇ ਦਾਣੇ ਸਾਰੇ ਪਾ ਦਿੰਦੇ ਵਿੱਚ ਇਹਦੇ। ਲਓ ਜੀ ਮੋਗੇ ਸਾਰੇ ਦਾਣੇ, ਚੱਕੋ ਖਾਲੀ ਹੋ ਗਿਆ, ਇੱਧਰ ਰੱਖਦੇ ਹਾਂ ਮਾੜੀ ਜਿਹੀ, ਇੱਥੇ ਰੱਖ ਲੈਂਦੇ ਹਾਂ, ਇੱਦਾਂ ਜਿਹੜੇ ਖਾਣੇ ਹੋਊਗੇ ਖਾ ਲਊਗੇ, ਜਿਹੜੇ ਨਹੀਂ ਖਾਣੇ ਹੋਊਗੇ ਨਾ ਖਾਣਗੇ। ਚਲੋ ਰੱਖਤੇ ਜੀ, ਹੁਣ ਦੇ ਕਿਹੜਾ ਆਪਣਾ ਕਬੂਤਰ ਖਾਂਦਾ ਜੀ, ਕਿਹੜਾ ਨਹੀਂ। ਅਤੇ ਜੀ ਹੁਣ ਆਂਡੇ ਆਪਣੇ ਕਬੂਤਰਿਆਂ ਨੇ ਦੇ ਦੇਣੇ ਆ ਥੋੜ੍ਹੇ ਦਿਨਾਂ ਜੀ, ਅਤੇ ਇਹਨਾਂ ਦਾ ਬੱਚਾ ਸਾਨੂੰ ਜ਼ਰੂਰੀ ਚਾਹੀਦਾ ਜੀ, ਇਹ ਕਬੂਤਰੀ ਆਪਣੀ ਖਰੀ ਹੈ ਜੀ। ਚਲੋ ਜ਼ਿਆਦਾ ਤਾਂ ਨਹੀਂ ਉੱਡਦੇ ਜੀ, ਉੱਡਦੇ ਆ ਥੋੜ੍ਹਾ ਬਹੁਤਾ ਹੀ ਆ, ਚਲੋ ਕੋਈ ਨਹੀਂ, ਉਹਦੇ ਸ਼ੌਂਕ ਨੂੰ ਰੱਖਿਆ ਜੀ ਅਸੀਂ ਤਾਂ ਮਾੜਾ ਮੋਟਾ ਉਡਾ ਲਈਏ, ਅਤੇ ਕੋਈ ਨਹੀਂ ਦਾਣੇ ਤਾਂ ਪਾਤੇ, ਖਾਧੇ ਤਾਂ ਕਿਸੇ ਨੇ ਨਹੀਂ ਜੀ। ਅਤੇ ਛੱਤ ਸਾਫ਼ ਹੋ ਗਈ ਜੀ, ਹੁਣ ਵਧੀਆ ਲੱਗਦੀ ਆ, ਪਹਿਲਾਂ ਤਾਂ ਬਹੁਤ ਖਲਾਰਾ ਪਿਆ ਸੀ ਜੀ, ਇੱਧਰੋਂ ਵੀ ਖੁੰਝੇ 'ਚੋਂ ਵੀ ਐਨ ਖਲਾਰਾ ਚੱਕਤਾ ਸਾਰਾ, ਅਤੇ ਹੁਣ ਦੇਖੋ ਧੁੱਪ ਵੀ ਪੂਰੀ ਤੱਕ ਜੀ ਜਾਣ ਦੇ ਹੀ ਆ, ਅਤੇ ਉਹ ਦੇਖੋ ਅੰਦਰ ਧੁੱਪ ਜਾਂਦੀ ਨਾ ਸਿੱਧੀ, ਫਿਰ ਅਤੇ ਖੁੱਡਿਆਂ ਦੇ ਨਾਲੇ ਧੁੱਪ ਲੱਗਦੀ ਰਹਿੰਦੀ ਅੰਦਰੋਂ ਵੀ। ਕਬੂਤਰ ਤਾਂ ਜੀ ਆਪਣੇ ਸਾਰੇ ਖੁੱਡੇ ਵਿੱਚ ਚਲ ਗਏ ਆ, ਅਤੇ ਹੁਣ ਬੰਦ ਕਰੇ ਦਿੰਦੇ ਹਾਂ, ਕਿਉਂਕਿ ਦਾਣਾ ਤਾਂ ਖਾਧਾ ਨਹੀਂ, ਪਾਣੀ ਪੂਣੀ ਪੀ ਲਿਆ ਮਾੜਾ ਮੋਟਾ ਆਪਣੇ ਕਬੂਤਰਾਂ ਨੇ, ਅਤੇ ਬੰਦ ਕਰ ਦਿੰਦੇ, ਮੈਂ ਕਾਫੀ ਟਾਈਮ ਹੋ ਗਿਆ ਛੱਡਿਆ ਨੂੰ। ਅਤੇ ਆਹ ਦੇਖ ਲਓ ਜੀ ਨਾਲੇ ਬੈਠਾ ਨਾ ਕਾਲਾ ਸ਼ਿਰਾ ਜੀ ਕਬੂਤਰ ਆਪਣੀ ਟੋਕਰੀ 'ਚ, ਬਸ ਇੱਧਰ ਵੀ ਤਿਆਰੀਆਂ ਹੀ ਆ ਜੀ ਚੱਲਦੀਆਂ ਹੁਣ, ਇੱਧਰ ਹੀ ਬੈਠੀ ਆਪਣੀ ਕਬੂਤਰੀ, ਕਬੂਤਰ ਬਹੁਤ ਉੱਥਰਾ ਜੀ, ਪੈਂਦਾ ਬਹੁਤ ਬਾਕੀ ਗੱਲਾਂ ਗੱਲਾਂ। ਅਤੇ ਕਬੂਤਰੀ ਇਹਦੇ ਕੋਲ ਕਰਕੇ ਦੇਖਦੇ ਆ ਕੀ ਕਰਦਾ, ਚੱਕ ਲਏ ਜੀ ਇੱਥੇ ਰੱਖਦੇ ਆ, ਲੋਈ ਦੇਖ ਲਓ ਕਬੂਤਰੀ ਬਹਿ ਗਈ ਜਗ੍ਹਾ ਟੋਕਰੀ 'ਚ, ਮੈਂ ਕੋਲ ਕੀਤੀ ਮਾੜੀ ਜੀ, ਅਤੇ ਹੁਣ ਬਹਿ ਗਈ ਦੇਖ ਲਓ। ਚਲੋ ਵਧੀਆ ਜੇ ਵੀ ਆਂਡੇ ਦੇਣ, ਅਤੇ ਕਢਾਈਏ ਬੱਚੇ ਹੁਣ ਨਹੀਂ ਆਂਡੇ ਫਿੱਟਣੇ ਜੀ ਕਿਸੇ ਦੇ ਵੀ, ਕਿਉਂਕਿ ਬੱਚੇ ਜੀ ਆਪਣੇ ਬੜੇ ਮਰੇ ਐਤਕੀ, ਆਹ ਜੋੜੇ ਦਾ ਜੀ ਬੱਚਾ ਬਹੁਤ ਵੱਡਾ ਹੋ ਕੇ ਮਰਿਆ, ਇਹਦਾ ਦੁੱਖ ਯਾਦ ਲੱਗਾ, ਬੱਚਾ ਵੀ ਸੋਹਣਾ ਨਿਕਲਦਾ ਸੀਗਾ, ਅਤੇ ਤਿੰਨ ਬੱਚੇ ਜੀ ਆਪਣੇ ਮਰ ਗਏ ਦੇਖ ਲਓ। ਮੈਂ ਵੀਡੀਓ ਵਿੱਚ ਦਿਖਾਏ ਵੀ ਉਦੋਂ ਐਨ ਸਹੀ ਸੀਗੇ ਬਿਲਕੁਲ, ਮੈਂ ਤੂੜੀ ਵੀ ਰੱਖੀ ਜੀ ਉਹਦੇ ਥੱਲੇ, ਪਤਾ ਨਹੀਂ ਕੀ ਚੱਕਰ ਥੋੜ੍ਹੇ ਦਿਨਾਂ ਵਿੱਚ ਹੀ ਮਰ ਗਿਆ ਜੀ, ਅਤੇ ਇਹ ਦੋਨਾਂ ਦਾ ਹੀ ਬੱਚਾ ਮਰ ਗਿਆ, ਇਹ ਤਾਂ ਵਿਚਾਰੇ ਬਹੁਤ ਛੋਟੇ ਬੱਚੇ ਸੀਗੇ, ਨਿਕਲੇ ਸੀ ਜੀ, ਉਹ ਵੀ ਤੁਹਾਨੂੰ ਦਿਖਾਏ ਸੀਗੇ ਵੀਡੀਓ ਵਿੱਚ ਮੈਂ। ਚਲੋ ਖੁੱਡਾ ਵੀ ਸਾਫ਼ ਕਰਤਾ ਜੀ, ਅਤੇ ਜੀ ਆਹੀ ਸੀਗੀ ਅੱਜ ਦੀ ਵੀਡੀਓ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਲਾਈਕ ਜ਼ਰੂਰ ਕਰ ਦਿਓ, ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਅਤੇ ਜਲੇ ਬਹੁਤ ਵਧੀਆ ਵਧੀਆ ਵੀਡੀਓ ਅੱਗੇ ਵੀ ਆਉਣੀਆਂ ਵਾ, ਅਤੇ ਹੁਣ ਤੁਹਾਨੂੰ ਮਿਲਦੇ ਜੀ ਅਗਲੀ ਵੀਡੀਓ ਵਿੱਚ।